ਲੈ ਵੀ ਹੁਣ ਆਪਾਂ ਚੱਲੀਏ ਵੇਚਣ ਵਾਲੀਆਂ ਕੋੜੀਆਂ ਕੋਲ ਜਿਹੜੀਆਂ ਤੁਸੀਂ ਦੇ ਦਿਓਗੇ ਦੇ ਦਿਆਂ ਮਤਲਬ ਇਹਦੀ ਜੋ ਬਿਊਟੀ ਆ ਜਿੰਨਾ ਇਹ ਸੋਹਣਾ ਤੇ ਤਕੜਾ ਹੈ ਹਾਂਜੀ ਹਾਂਜੀ ਜੇ ਇੱਕ ਐਸਟੀਮੇਟ ਆਪਾਂ ਕੀਮਤ ਮੰਨਣੀ ਹੋਵੇ ਤਾਂ ਵੀ ਇਹਦੀ ਕਿੰਨੀ ਹੋ ਸਕਦੀ ਇਹਦੀ ਕੀਮਤ ਲੱਗਸੀ ਇਹ ਕਾਫੀ ਟਾਈਮ ਇਹਦੇ ਪਿੱਛੇ ਰਹੇ ਆ ਜੀ ਵੀ ਲੈ ਲਈਏ ਇਸ ਘੋੜੀ ਨੂੰ ਹੌਲੀ ਹੌਲੀ ਜਾ ਕੇ ਐਤਕੀ ਪੁਸ਼ਕਰ ਤੋਂ ਹੀ ਲਈ ਹੈ ਜੀ ਇਹ ਭਾਈ ਇਹਨਾਂ ਦਾ ਤੀਜਾ ਸਾਨ ਘੋੜਾ ਦੋ ਅੰਦਰ ਖੜੇ ਦੇ ਨਾਲ ਦੇ ਉਹ ਫੀਮੇਲ ਆ ਹਾਂ ਜੀ ਉਹ ਫੀਮੇਲ ਆ ਜੀ ਇੱਕ ਬੱਚੀ ਆ ਉਸੇ ਦੀ ਤੇ ਇਹ ਸਾਨ ਆ ਹਾਂ ਜੀ ਹੁਣ ਇਹ ਤੋਂ ਕ੍ਰਾਸ ਹੋਈ ਵੀ ਆ ਉਹ ਦੂਸਰੀ ਅੱਛਾ ਇਹ ਤੋਂ ਕ੍ਰਾਸ ਆ ਤੇ ਜੇ ਕੋਈ ਸੱਜਣ ਪੋਨੀ ਕ੍ਰਾਸ ਕਰਾਉਣੀ ਹੋਵੇ ਤੇ ਤੇਰੇ ਨਾਲ ਸੰਪਰਕ ਕਰ ਸਕਦਾ ਹਾਂ ਜੀ ਹਾਂ ਜੀ 3 ਸਾਲ ਦਾ ਹੋਣਾ ਅੱਛਾ 18 ਇਹ ਦੋ ਦੰਦ ਹੋ ਗਿਆ ਹਾਂ ਜੀ ਦੋ ਦੀਆਂ ਲਾ ਗਿਆ ਜੀ ਟੋਪੀਆਂ ਹੁਣ ਹੁਣੀ ਹੋਇਆ ਹਨਾ ਤੇ ਘੋੜਾ ਚੰਗਾ ਹਾਂ ਜੀ ਇਹ ਕਿਹਦਾ ਬੱਚਾ ਹੈ ਇਹ ਰਾਜੂ ਰੋਡ ਦਾ ਬੱਚਾ ਬਾਈ ਦੁੱਲੇ ਕੋਲੇ ਆਏ ਆ ਪਿੰਡ ਮਾਨਾ ਪਿੰਡੀ ਧਨੌਲਾ ਜ਼ਿਲ੍ਹਾ ਬਰਨਾਲਾ ਬਾਈ ਹੁਣਾਂ ਕੋਲੇ 3-4 ਜਾਨਵਰ ਬਕਾਊ ਵੀ ਆ ਤੇ ਦਰਸ਼ਨੀ ਜਾਨਵਰ ਵੀ ਬਹੁਤ ਹੈਗੇ ਆ ਮੈਂ ਤੁਹਾਨੂੰ ਸਾਰੇ ਫਾਰਮ ਦਾ ਗੇੜਾ ਕਢਾਉਣਾ ਗੇੜਾ ਕੱਢਣ 'ਚ ਤੁਹਾਨੂੰ ਆਨੰਦ ਆਉਣਾ ਕਿ ਜਾਨਵਰ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਲ ਜਾਣੇ ਆ ਬਾਈ ਹੁਣਾਂ ਕੋਲੇ ਪੋਨੀ ਵੀ ਆ ਸਾਰੇ ਤਰ੍ਹਾਂ ਦੇ ਜਾਨਵਰ ਆ ਆਨੰਦ ਆਊਗਾ ਤੁਹਾਨੂੰ ਦੇਖ ਕੇ ਇੱਧਰ ਨੂੰ ਜਦੋਂ ਤੁਸੀਂ ਇੱਧਰ ਨੂੰ ਐਵੇਂ ਨਿਗਾਹ ਮਾਰੋਗੇ ਤਾਂ ਉਹ ਪਿਛਲੇ ਪਾਸੇ ਤੱਕ ਜਿੱਥੋਂ ਤੱਕ ਮੇਰੀ ਨਿਗਾਹ ਜਾਂਦੀ ਘੋੜੇ ਹੀ ਘੋੜੇ ਖੜੇ ਆ ਪਰੇ ਤੱਕ ਬਾਈ ਦੁੱਲਿਆ ਸਤਿ ਸ੍ਰੀ ਅਕਾਲ ਬਾਈ ਜਿਉਂਦਾ ਰਹੀ ਧੰਨਵਾਦ ਤੁਹਾਡਾ ਤੁਹਾਡੇ ਇੱਥੇ ਆਉਣ ਤੇ ਜਿਉਂਦਾ ਰਹੇ ਵੀਰੇ ਜਿਉਂਦਾ ਰਹੇ ਕਿੰਨੇ ਘੋੜੇ ਆ ਜਿਹੜੇ ਤੇਰੇ ਕੋਲੇ ਬਕਾਊ ਆ ਇੱਥੇ ਬਕਾਊ ਫਿਲਹਾਲ ਤਾਂ ਜੀ ਦੋ ਹੀ ਜਾਨਵਰ ਨੇ ਜੀ ਇੱਥੇ ਦੋ ਘੋੜੀਆਂ ਜੀ ਤੇ ਬਾਕੀ ਸਾਰੇ ਆਪਣੇ ਰੱਖੇ ਹੋਏ ਆ ਜਾਨਵਰ ਬੱਕਰੀ ਤੇ ਆਪਾਂ ਪਹਿਲਾਂ ਤੁਹਾਡੇ ਘੋੜੇ ਦੇਖਦੇ ਆ ਮੇਨ ਜਿਹੜੇ ਵੱਡੇ ਘੋੜੇ ਆ ਆਸਟ੍ਰੇਲੀਆ ਨਾ ਹਾਂਜੀ ਉਸ ਤੋਂ ਬਾਅਦ ਤੁਹਾਡੀਆਂ ਆਪਾਂ ਜਾਨਵਰ ਜਿਹੜੇ ਤੁਸੀਂ ਵੇਚਣੇ ਆ ਉਹਨਾਂ ਵਾਲੇ ਪੁੱਛੇ ਪਾਸੇ ਆਉਂਦੇ ਆ ਉਹਨਾਂ ਦੀ ਡਿਟੇਲ ਪੁੱਛਦੇ ਆ ਤੁਹਾਡੇ ਤੋਂ ਠੀਕ ਵੀ ਕੀ ਕੀ ਤੁਹਾਡੇ ਸਾਰੇ ਜਾਨਵਰਾਂ ਦੀ ਤੁਹਾਨੂੰ ਪਤਾ ਹੀ ਹੋਊਗੀ ਡਿਟੇਲ ਹਨ ਹਾਂ ਡਿਟੇਲ ਜਿਨ੍ਹਾਂ ਦੀ ਪ੍ਰੋਪਰ ਪਤਾ ਹੀ ਉਹਨਾਂ ਦੀ ਵੀ ਦੱਸਾਂਗੇ ਜੇ ਨਹੀਂ ਪਤਾ ਉਹ ਆਉਣ ਵੀ ਹੈਗੇ ਵਿੱਚ ਤੁਹਾਡੇ ਕੋਲ 3 ਸਾਨ ਆ ਆਪਣੇ ਕੋਲ 2 ਨੇ ਜੀ ਸਾਨ 3 ਆ ਉਹ ਇੱਕ ਗੱਲ ਠੀਕ ਹੈ ਜੀ ਹਾਂ ਤੂੰ ਮੰਨਦਾ ਨਹੀਂ ਮੇਰੀ ਗੱਲ ਤਿੰਨ ਆ ਬਾਈ ਤਿੰਨ ਆ ਮੰਨਦਾ ਨਹੀਂ ਸੀਗਾ ਇਹ ਮੈਂ ਮਨਾ ਲਿਆ ਇਹਨੂੰ ਤੇ 3 ਆ ਤੀਜਾ ਵੀ ਤੁਹਾਨੂੰ ਦਿਖਾਉਂਗਾ ਮੈਂ ਪਹਿਲਾਂ ਆ ਗਿਆ ਆਪਣਾ ਆਹਾ ਇਹ ਪਵਨ ਆ ਜੀ ਤੇ ਰਾਜੂ ਦੋ ਰਿਕਾਰਡ ਕੋਈ ਜੇ ਕਾ ਤੂੰ ਰੱਖਿਆ ਯਾਰ ਕੋੜਾ ਤੁਹਾਡਾ ਐਡਾ ਚੰਗਾ ਬਸ ਹੀ ਕਦੇ ਕੱਢੇ ਹੀ ਨਹੀਂ ਜੀ ਬਾਹਰ ਹੀ ਨਹੀਂ ਕੱਢੇ ਇਹ ਵੀ ਬੱਚਾ ਪਾਲਿਆ ਸੀ ਪੌਣੇ ਕਿ 3 ਮਹੀਨਿਆਂ ਦਾ ਜੀ ਲਿਆ ਕੇ ਆਪਾਂ ਨੇ ਖਾਉਂਦੇ ਜੇ ਨਹੀਂ ਤੁਸੀਂ ਲੋਕ ਤੇ ਬਸ ਬਾਹਰ ਤੱਕ ਦੇ ਉਹੀ ਨਹੀਂ ਕਰੇ ਜਾਂਦਾ ਸ਼ੌਂਕ ਘਰੇ ਹੀ ਪੂਰਾ ਕਰੀ ਜਾਂਦੇ ਹੈਗੇ ਤੇ ਕੋੜਾ ਚੰਗਾ ਹਾਂ ਜੀ ਇਹ ਕਿਹਦਾ ਬੱਚਾ ਇਹ ਰਾਜੂ ਰੋਡ ਦਾ ਬੱਚਾ ਹੈਗਾ ਜੀ ਤੇ ਲਿਆਇਆ ਸੀ ਬਾਈ ਦੁੱਲੇ ਕੇ ਇਹ ਪੌਣੇ ਕਿ 3 ਮਹੀਨਿਆਂ ਦਾ ਬੱਚਾ ਲਿਆ ਸੀ ਜੀ ਆਪਾਂ ਅੱਛਾ ਨਿੱਕਾ ਹੀ ਲੈ ਲਿਆ ਨਿੱਕਾ ਹੀ ਲੈ ਲਿਆ ਸੀ 8 ਸਾਲ ਉਮਰ ਹੋ ਗਈ ਜੀ ਹੁਣ ਇਹਦੀ ਅੱਛਾ ਆਪਣੇ ਘਰੇ ਹੀ ਬਣਿਆ ਘੋੜਾ ਹਾਂ ਜੀ ਹਾਂ ਇੱਥੇ ਤਿਆਰ ਹੋਇਆ ਜੀ ਇਹ ਇੱਥੇ ਤਿਆਰ ਹੋਇਆ ਬਸ ਮਤਲਬ ਆਪਾਂ ਕਹਿ ਲਗੇ ਵੀ ਇਹ ਦੂਸਰੇ ਕਿੱਲੇ ਤੇ ਆ ਹਾਂ ਜੀ ਹਾਂ ਤੇ ਇਹ ਹੁਣ 8 ਸਾਲ ਦਾ ਹੋ ਗਿਆ 8 ਸਾਲ ਦਾ ਇਹਦੀ ਮਾਂ ਕਿਹੋ ਜੀ ਸੀ ਇਹਦੀ ਮਾਂ ਗਰੜੀ ਚੰਬੀ ਸੀ ਜੀ 62.5 ਇੰਚ ਘੋੜੀ ਦਾ ਚੰਗਾ ਰਿਕਾਰਡ ਰਿਹਾ ਜਿੰਨੇ ਵੀ ਬੱਚੇ ਉਹਦੇ ਆਏ ਨੇ ਸਾਰੇ ਸਾਣੀ ਬਣੇ ਨੇਗੇ ਸਾਣੀ ਬਣੇ ਉਹ ਢਿੱਲਮਾ ਹੁੰਦੀ ਸੀ ਢਿੱਲਮਾ ਤਪੇ ਕੋਲ ਤਪੇ ਕੋਲ ਹਾਂਜੀ ਹਾਂਜੀ ਤੇ ਇਹ ਆ ਗਿਆ ਤੇਰੇ ਕੋਲੇ ਤੇ ਹੁਣ ਇਹਦੇ ਕਿੰਨੇ ਜਵਾਕ ਜੱਲੇ ਪੈਦਾ ਹੋ ਗਏ ਇਹਦੇ ਗਾਹਾਂ ਹੋਣ ਗਏ 150-200 ਦਾ ਇੱਕ ਆਰਾਮ ਨਾਲ ਹੀ ਅਸੀਂ ਕਿਤੇ ਗਿਣੀ ਨਹੀਂ ਕਿਉਂਕਿ ਅਸੀਂ ਨਾ ਤਾਂ ਕਿਤੇ ਫੀਸ ਦਾ ਲਾਲਚ ਕੀਤਾ ਤੇ ਨਾ ਹੀ ਅਸੀਂ ਕਿਤੇ ਆਪਦੇ ਕੋਲ ਘੋੜੀਆਂ ਆਉਂਦੀਆਂ ਨੇ ਜਾਂਦੀਆਂ ਨੇ ਨਾ ਹੀ ਕਿਤੇ ਐ ਪ੍ਰੋਪਰ ਗਿਣੀਆਂ ਨੇ ਵੀ ਆਪਾਂ ਇੰਨੀਆਂ ਮੀਟ ਕਰਵਾਤੀਆਂ ਤੇ ਬੱਚਿਆਂ ਦਾ ਰਿਕਾਰਡ ਕਿੰਨਾ ਕੁ ਪਿਆ ਹੋਊਗਾ ਬੱਚੇ ਬਾਈ ਇਹਦੇ ਨਕੰਦ ਬਸ਼ੇਰੀਆਂ 63 ਇੰਚ ਹਾਈਟ 'ਚ ਚੰਗੀਆਂ ਗਈਆਂ ਨੇ ਮਜ਼ਬੂਤੀ ਵਾਲੀਆਂ ਬੱਚੀਆਂ ਬੱਚੀਆਂ ਜਿਹੜੇ ਆਪਣੇ ਕੋਲੇ ਫੋਟੋ ਵਗੈਰਾ ਹੈਗੇ ਹਾਂ ਫੋਟੋ ਵਗੈਰਾ ਹੈਗੇ ਆ ਜੀ ਉਹਨਾਂ ਵੀ ਇੰਨੇ ਆ ਗਏ ਹਾਂ ਜੀ ਹਾਂ ਇੰਨੇ ਆ ਗਏ ਤੇ ਹੁਣ ਇਹ ਕੀ ਫੀਸ ਫੂਸ ਰੱਖਤੀ ਫਿਰ ਇਹਦੀ ਫੀਸ ਤਾਂ 11,000 ਰੁਪਇਆ ਰੱਖੀ ਹੈ ਜੀ ਇਹਦੀ ਉਹ ਪਹਿਲ ਵੈਸੇ ਕੋਈ ਆਪਾਂ ਨੂੰ ਜ਼ਰੂਰੀ ਵੀ ਨਹੀਂ ਹੈਗਾ ਬੱਦੋਗਰੀ ਕੋਈ ਨਹੀਂ ਹਾਂ ਬੱਦੋਗਰੀ ਕੋਈ ਨਹੀਂ ਆਪਦੇ ਮੁਤਾਬਕ ਹੀ ਵੀ ਤੇ ਇਹਦਾ ਕੱਦ ਕਿੰਨਾ ਇਹਦੀ ਹਾਈਟ ਜੇ ਵਾਟਰ ਸਕੇਲ ਆਈ ਤਾਂ 63.5 ਹੈ ਜੀ 63.5 ਹਾਂ ਜੀ ਵਾਟਰ ਸਕੇਲ ਦਾ ਵਾਟਰ ਸਕੇਲ ਲਾ ਕੇ ਸਕੇਲ ਵਾਲਾ ਜਾਂਦਾ ਆਪਾਂ ਜੇ ਆਮ ਫੀਤੇ ਵਾਲਾ ਕਹਿ ਲਈਏ ਤਾਂ 64 ਆਏਗਾ ਜੀ 64 ਇੰਚ ਘੋੜਾ ਹੈਗਾ ਤੇ ਉਹ ਮਾਲਕ ਦੀ ਕਿਰਪਾ ਨਾਲ ਸਨੱਖ ਪੁਣੇ ਦੀ ਕੋਈ ਹਾਂ ਜੀ ਸਨੱਖ ਪਣਾ ਤੇ ਮਜ਼ਬੂਤੀ ਅੱਡਾਂ ਪੈਰਾਂ ਦਾ ਬਹੁਤ ਤੇ ਇੱਕ ਬਈ ਘੋੜਾ ਇਹਨਾਂ ਕੋਲੇ ਹੋਰ ਆ ਪਹਿਲਾਂ ਅਸੀਂ ਦੂਜਾ ਤੁਹਾਨੂੰ ਘੋੜਾ ਦਿਖਾ ਲਿਆਵਾਂ ਮੈਂ ਦੂਜਾ ਪ੍ਰਭਾਤ ਵਾਲਾ ਹਨਾ ਹਾਂ ਜੀ ਹਾਂ ਪਹਿਲਾਂ ਤੁਹਾਨੂੰ ਉਹ ਦਿਖਾ ਲਿਆਵਾਂ ਉਸ ਤੋਂ ਬਾਅਦ ਮੈਂ ਤੀਜਾ ਘੋੜਾ ਇਹ ਤਾਂ ਮੰਨਦਾ ਨਹੀਂ ਸੀਗਾ ਮੈਂ ਮਨਾਇਆ ਵੀ ਇੱਕ ਤੁਹਾਡੇ ਕੋਲ ਘੋੜਾ ਹੋਰ ਆ ਭਾਈ ਸਾਨ ਇਹ ਮੰਨ ਗਿਆ ਹੁਣ ਇਹ ਉਹ ਤੁਹਾਨੂੰ ਮੈਂ ਫੇਰ ਦਿਖਾਉਣਾ ਆ ਕੇ ਤੁਹਾਨੂੰ ਮੈਂ ਸਾਰੇ ਆ ਜਿੰਨੇ ਜਾਨਵਰ ਖੜੇ ਆ ਨਾ ਇਹਨਾਂ ਦੀ ਵੀ ਡਿਟੇਲ ਆਪਾਂ ਪੁੱਛਦੇ ਆ ਦੁੱਲੇ ਤੋਂ ਤੁਹਾਨੂੰ ਮੈਂ ਸਾਰੇ ਫਾਰਮ ਦੇ ਵਿੱਚ ਦੀ ਗੇੜਾ ਕਢਾਉਣਾ ਗਾਂ ਦੀ ਗਾਂ ਖਾਨੇ ਖੂਨੇ ਬਣਾਏ ਚਾਚਾ ਸਤਿ ਸ੍ਰੀ ਅਕਾਲ ਠੀਕ ਆ ਚਾਚਾ ਸਾਰਾ ਪੁੱਛਦੇ ਆ ਆਪਾਂ ਦੇਖ ਇੱਧਰਲੇ ਪਾਸੇ ਆ ਗਏ ਕਿੰਨੇ ਜਾਣੇ ਫਿਰ ਬਾਈ ਘੋੜੇ ਸਾਹਮਦੇ ਆ ਘੋੜੇ ਸਾਹਮਣੇ 2 ਜਾਣੇ ਆ ਜੀ 2 ਜਾਣੇ ਉਹ ਰੱਟੇ ਮਾਰੀ ਜਾਂਦਾ ਵੈਸੇ ਤਾਂ
मेरे को नी आए खुश आ है ना हाँ जी हाँ वागो वाग एक तेरे थां खुला तेरे को हाँ जी हाँ ये खुला ही रहा जी पहला भी जितों अपने को बच्चा आया उ भी खुला ही रहा आप भी खुला ही रखा इन देखो भी बछेरा खरीदया भी तेरे को सान बन गया ए बछेरा खरीदया भी चंगा सान बन गया घोड़े एदू पहला मेरे को अठ नौ घोड़े सी कले घोड़े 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 हाँ जो आप बच्ची पाले सी बिच तो छोटे मान लो कोई साल का लिया सी जां कोई डेढ़ साल का अपने पंजाब चे दो आ हाँ जी एक अंकल जसपाल को जसपाल को हाँ जी है ना भाई जसपाल को एक बच्चा जी के शू प्रभात दे दो बच्चे अपने पूरे पंजाब चे दो ही होंगे हाँ जी हाँ अजे तक तो असीं देखो बछेरियां तो देखियां ने जी ओहदियां पर बछेरा नहीं हजे तक कोई होर निगाह च आया साडी वैसे भाई है ना ये खानदान यार घोड़े स्टालियन पैदा करने वाले ना बेटा ना बेटा ना बेटा ना बेटा चलो ना बेटा ना स्टालियन पैदा करने वाले मसले च भाई ये खानदान कमाल कर रहा है ना बाकी मजबूती च ते बहुत चंगे आ रहे हैं जी एक सारा खानदान ही चंगा यार है ना सारा तोर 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 जी हाँ तोर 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 इधर पियो इधर दादा गाँव परदादे तो लेके परदादे सारा खानदान ही चंगा कुदरत बोलो मैं छत्तर मारूंगा मेरे ना कर दा भाई तैनू नी कहिंदा हुण तैनू कहिंदा भी इहनू कट बाहर आ दे पासे हो इक ना मैनू मैं तैनू कहिंदा पासे हो मैं इहदे नाल गल करनी आ ना बेटा चल उधर हाँ इधर फिर घरे घरे सारा इनू देखता रहिंदा घरे नंबरदारी करदा चौड़ करदा रहिंदा बच्चे नाल इधरों कदे कुछ पाता कुछ करता ताइयो इह देख के आउंदा इधर नू जादे ते इह इहदा कद इह वड्डा उहदे नाल हाइट पूरी वाटर स्केल वाली 64 हो गई जी इह मैनू देखण नू ही लगदा भी उहदे नाल वड्डा हो गया है ना भाई रब दी उम्र लावे थोड़ी हाइट तो हजे कर ही जाऊगा होर भी कट जाऊगा बड़ा घोड़ा बन जाऊगा भाई हाँ जी हाँ क्योंकि भाई दो दंद तो बाद घोड़ा पिछले पासे नु बदना स्टार्ट करदा शुरू हो जांदा ये पहला बहुत ज्यादा भारी हो गया सीगा बीज दी फिर असीं ये छांटिया हौली हौली ओह करके भी हाइट ते कोई ओह ना होवे ते इहदी फीस किन्नी रखती दुल्हिया इहदी फीस भाई जी आपां जायज 21000 रुपया फीस रखी है जी इहदी 21000 रुपया फीस रखती है ठीक है ਲੈ ਵੀ ਸੱਜਣੋ ਆਹ ਘੋੜੇ ਦੀ ਫੀਸ ਆ 21000 ਸੂ ਪ੍ਰਭਾਤ ਦਾ ਬੱਚਾ ਤੇ ਇਹਦੀ ਮਾਂ ਦਾ ਨਹੀਂ ਪੁੱਛਿਆ ਮੈਂ ਯਾਰ ਇਹਦੀ ਮਾਂ ਜੀ ਅਲੀਸ਼ਾਨ ਦੀ ਟਰੈਕਟ ਤੇ ਉਹ ਘੋੜੀ ਦਾ ਨਾਂ ਗਾ ਆਪਣਾ ਰਾਜੂ ਬਾਈ ਕੋਲੇ ਜੀ ਖਾਲਸੇ ਕੋਲੇ ਜੀ ਤੇ ਉਹਨਾਂ ਦੇ ਕੋਲ ਹੀ ਆ 6.5 ਇੰਚ ਹਾਈਟ ਆ ਉਹ ਘੋੜੀ ਦੀ ਅੱਛਾ ਉਹ ਘੋੜੀ ਦੀ ਹਾਂ ਉਹ ਅਲੀਸ਼ਾਨ ਦੀ ਹੈ ਜੀ ਉਹ ਅਲੀਸ਼ਾਨ ਦੀ ਹੈ ਮਤਲਬ ਦੋ ਟੌਪ ਦੇ ਖਾਨਦਾਨਾਂ ਦਾ ਦੋ ਟੌਪ ਦੇ ਖਾਨਦਾਨਾਂ ਦਾ ਸਮੇਲ ਆ ਜੀ ਇਹ ਵੀ ਜਿੱਧਰ ਵੀ ਜੇ ਮਾਂ ਵਾਲੇ ਪਾਸਿਓਂ ਸੂਤ ਤਾਂ ਵੀ ਕਮਾਲ ਕਰ ਦੂ ਜੇ ਬਾਪ ਵਾਲੇ ਪਾਸੇ ਜਾਊਗਾ ਤਾਂ ਵੀ ਕਮਾਲ ਕਰ ਦੂ ਛਿੱਤਰ ਖਾਏਗਾ ਮੈਥੋਂ ਛਿੱਤਰ ਉਹ ਵੀ ਘੋੜੀ ਬਹੁਤ ਚੰਗੀ ਖੜਨੀ ਖੁੜਨੀ ਕਰਨ ਕੁੰਦੀ ਬਹੁਤ ਜ਼ਿਆਦੇ ਬਾਡੀਦਾਰ ਘੋੜੀ ਹੈ ਜੀ ਸਨੱਕੀ ਤੇ ਫਿਰ ਦੋਨਾਂ ਦੇ ਮਾਲਕ ਦੀ ਕਿਰਪਾ ਨਾਲ ਯਾਰ ਬਹੁਤ ਸੋਹਣਾ ਬੱਚਾ ਗਿਆ ਬਹੁਤ ਸੋਹਣਾ ਬੱਚਾ ਲੈ ਵੀ ਦੋ ਘੋੜੇ ਹੋ ਗਏ ਹੁਣ ਮੈਂ ਤੁਹਾਨੂੰ ਤੀਜੇ ਕੋਲੇ ਲੈ ਕੇ ਚੱਲਦਾ ਫਿਰ ਤੁਹਾਨੂੰ ਮੈਂ ਦਿਖਾਉਣਾ ਘੋੜੀਆਂ ਰੱਖਣੀਆਂ ਕਿਹੜੀਆਂ ਤੇ ਵੇਚਣੀਆਂ ਕਿਹੜੀਆਂ ਵਪਾਰ ਬਾਈ ਫਿਰ ਦੁਲਿਆ ਵਾਵਾ ਕਰਦੇ ਆ ਹਾਂ ਹੀ ਕਰੀਏ ਨਹੀਂ ਬੇਦੀ ਜਾਨਵਰ ਹੁਣ ਘਟਾਤੇ ਜੀ ਉਦੋਂ ਪਹਿਲਾਂ 50-55 ਤੱਕ ਵੀ ਵਗ ਜਾਂਦੇ ਜੀ ਅੱਛਾ 50-55 ਘੋੜੇ ਵੀ ਕਰਦੇ ਹਾਂ ਹਾਂ ਘੋੜੇ ਘੋੜੀਆਂ ਹੋ ਜਾਂਦੀਆਂ ਜੀ ਜੇ ਕੋਈ ਖਰੀਦਣ ਵਾਲਾ ਮਿਲ ਗਿਆ ਤਾਂ ਖਰੀਦ ਵੀ ਲੈਣਾ ਜੇ ਕੋਈ ਵੇਚਣ ਵਾਲਾ ਮਿਲ ਗਿਆ ਤਾਂ ਹੋਵੇ ਜੀ ਹਾਂ ਹੁਣ ਅਸੀਂ ਕੀ ਮੁਕਸਰ ਗਏ ਸੀ ਜੀ ਜੀ ਉੱਥੋਂ ਦਾ ਚਲੋ ਵੇਚਣ ਵਾਲਾ ਕੋਈ ਐਡਾ ਬਣਿਆ ਨਹੀਂ ਤਾਂ ਫਿਰ ਲਈ ਆਈਏ ਆ ਉੱਥੋਂ ਚਲੋ ਵੇਚੀ ਆਏ ਤਾਂ ਲੈ ਲਓ ਹੋਰ ਨਹੀਂ ਹਾਂ ਚਲੋ ਜੇ ਅੱਛਾ ਉੱਥੋਂ ਵੇਚਣ ਗਏ ਨਹੀਂ ਤੇ ਉੱਥੋਂ ਖਰੀਦ ਲਾਂ ਖਰੀਦ ਹੀ ਲਈਆਂ ਜੀ ਹਾਂ ਲੈ ਵੀ ਤੇਰਾ ਤੀਜਾ ਘੋੜਾ ਹੁਣ ਅਸੀਂ ਵੇਖਦੇ ਹਾਂ ਫਿਰ ਆਪਾਂ ਆਵਾਂਗੇ ਘੋੜੀਆਂ ਵਾਲੇ ਪਾਸੇ ਇੱਕ ਤੁਹਾਨੂੰ ਮੈਂ ਆਹ ਅਬਲਕ ਘੋੜੀ ਦਿਖਾਉਣੀ ਆ ਇਹਦੇ ਕੋਲੇ ਆਊਂਗਾ ਇਹ ਤੋਂ ਬਾਅਦ ਮੈਂ ਅਬਲਕ ਘੋੜੀ ਕੋਲੇ ਬਹੁਤ ਕਮਾਲ ਦੀ ਘੋੜੀ ਆ ਤੇ ਆਹ ਆ ਗਿਆ ਭਾਈ ਇਹਨਾਂ ਦਾ ਤੀਜਾ ਸਾਨ ਘੋੜਾ ਦੋ ਅੰਦਰ ਖੜੇ ਦੇ ਨਾਲ ਦੇ ਉਹ ਫੀਮੇਲ ਆ ਹਾਂ ਜੀ ਉਹ ਫੀਮੇਲ ਆ ਜੀ ਇੱਕ ਬੱਚੀ ਆ ਉਸੇ ਦੀ ਤੇ ਇਹ ਸਾਨ ਆ ਹਾਂ ਜੀ ਹੁਣ ਇਹ ਤੋਂ ਕ੍ਰੋਸ ਹੋਈ ਵੀ ਆ ਉਹ ਦੂਸਰੀ ਅੱਛਾ ਇਹ ਤੋਂ ਕ੍ਰੋਸ ਆ ਤੇ ਜੇ ਕੋਈ ਸੱਜਣ ਪੋਨੀ ਕ੍ਰੋਸ ਕਰਾਉਣੀ ਹੋਵੇ ਤੇ ਤੇਰੇ ਨਾਲ ਸੰਪਰਕ ਕਰ ਸਕਦਾ ਹਾਂ ਜੀ ਹਾਂ ਜੀ ਕੋਈ ਗੱਲ ਨਹੀਂ ਜੀ ਹਨਾ ਹਾਂ ਜੀ ਹਾਂ ਭਰਾ ਮਾਗੇ ਇਹ ਤੋਂ ਦੋ ਤਿੰਨ ਘੋੜੀਆਂ ਭਰਾਈਆਂ ਨੇ ਜੀ ਭਰਾ ਕੇ ਲੈ ਕੇ ਗਏ ਨੇਗੇ ਅੱਛਾ ਇਹਦੇ ਤੋਂ ਹਾਂ ਤੇ ਇਹਦੀ ਵੀ ਫਿਰ ਕੋਈ ਫੀਸ ਰੱਖੀ ਹੈ ਨਹੀਂ ਇਹਦੀ ਕੋਈ ਫੀਸ ਨਹੀਂ ਇਹਦੀ ਕੋਈ ਫੀਸ ਨਹੀਂ ਨਾ ਇਹ ਇਹ ਲਿਆਂਦਾ ਕਾਹਦੇ ਵਾਸਤੇ ਸੀ ਇਹ
ਇਹ ਲਿਆਂਦਾ ਤਾਂ ਜੀ ਬੱਚਿਆਂ ਖਾਤਰ ਸੀਗਾ ਜੀ ਵੀ ਚਲੋ ਬੱਚੇ ਛੋਟੇ ਆ ਜਾਂਦੇ ਨੇ ਇੱਥੇ ਸੰਡੇ ਨੂੰ ਜਾਂ ਵੈਸੇ ਜੋ ਛੁੱਟੀਆਂ ਹੁੰਦੀਆਂ ਨੇ ਵੀ ਉਹ ਸਵਾਰੀ ਕਰ ਲੈਂਦੇ ਆ ਛੋਟੇ ਤੇ मसला हल हो गया सी अपना यह फिर ऐसी जोड़ा बनाइए जी बच्चा लईए गां हुण इह पोनी दी इह पहला क्रॉस ही हुई भी सीगी हुण इह सूई सी इहदा बच्चा गुजर गया सीगा गिफ्ट करिया घोड़ी दित्ती सी वटे किथों लियांदी बच्ची है जी ए गबण आई सी बच्ची आ गई हां जी हां जी मैनू भी फोन ते लिया सी फोटो पाईआं सीगीआं अपना भरा बब्बू संगरूर तो गए थे मंडी उन्होंने पसंद आ गया तो घोड़ी लैके गए मैं उन्होंने आख्या मैं घोड़ी दे दो घोड़ी के पैसे मैं दे दूँ सोनू मैं लै लो तो आ यार मैनू दस अबलक घोड़ी ये कितों लिया यार दुलिया बई यार बाली चंगी है ये अबलक घोड़ी इधर गुजरात च सीगी ये असी पुष्कर गए सी ते लई अपने मित्र ने सीगी जी ये दो घोड़ियां सी अबलक उन्हां च इक ए सी इक लाल अबलक सी ये काफ़ी टाइम ए पिछे रहे हैं जी भी लै लीए इस घोड़ी हौली हौली जाके ऐतकी पुष्कर तो ही लई है जी ये अच्छा ए मगर ही फिरते रहे पहला हाँ जी पहला ए मगर कानपुर भी जाते रहे प्रीत मारे पैर अली निगाह मारी माड़ी जी ना बेटा ना बेटा ना बेटा ये पैर बड़ा भारा है बहुत ज्यादा इहदा खानदान की है भाई खानदान इहदा कोई पता नहीं अपने आजाद तो बिना कोई भी घोड़ा मैं मेरी निगाह च अपने चेता तेन मंडी ते गया जगराओं मंडी ते गया एक ही डब जा हुंदा सी दोनों पासे तो खानदान चो पूरा मारवाड़ी चंगी ब्रीडिंग दा घोड़ा सी चंगी ते कमाल दा यार ओह घोड़ा सीगा ओह बिक गया सी शायद मलेरकोटले सीगा पहलां ओह सीगा जी अपना मलेरकोटले दे नाल ही पिंड सीगा बाले वाल उथों बाबा भोलू जी कोलों गया सी ते उहनां कोल ही आ गया सीगा उहनां तों अगे सेल हो गया उहनां तों अगे हो गया ते बई ओह फिर घोड़ी दे देगा घोड़ी दे दोगे काली ए भी रखी हुई है बच्चे लाई हुई है
ਤੇ ਇਹ ਕਿਹਦੀ ਆ ਇਹ ਹਾਈਟ ਇਹਦੀ 63 ਆ ਜੀ ਇਹ ਆਪ ਬੱਚੀ ਸੰਗਰੇੜੀ ਵਾਲੇ ਸਰਪੰਚ ਸਾਹਿਬ ਕੋਲ ਘੋੜਾ ਸੀ ਜੀ ਉਹਨਾਂ ਦੀ ਬੱਚੀ ਆ ਘੋੜੇ ਦੀ ਤੇ ਹੁਣ ਗੱਬਣ ਖਾਲੀ ਹੈ ਹੁਣ ਇਸ ਟਾਈਮ 5 ਮਹੀਨੇ ਦੀ ਗੱਬਣ ਜੀ ਆਪਣੇ ਜੋਧੇ ਘੋੜੇ ਤੋਂ ਆਪਣੇ ਵਾਲੇ ਘੋੜੇ ਤੋਂ ਗੱਬਣ ਇਹ ਆਪਾਂ ਰਿਜ਼ਲਟ ਲੈਣਾ ਕਰਕੇ ਰੱਖੀ ਹੋਈ ਹੈ ਵੀ ਆਪਣੇ ਬੱਚੇ ਦਾ ਰਿਜ਼ਲਟ ਕਿਹੋ ਜਿਹਾ ਹਾਂਜੀ ਹਾਂ ਉਸ ਤੇ ਇਹ ਥੋੜਾ ਜਿਹਾ ਇਹ ਵੀ ਕਮੈਤ ਜੇ ਚ ਇਹਦੇ ਨਾਲ ਕਮੈਤ ਜੇ ਚ ਪੈਂਦੀ ਹੈ ਇਹਦੇ ਬੱਚੇ ਪਹਿਲਾਂ ਇਹ ਸੂਈ ਸੀਗੀ ਅਲਵਕਸ਼ ਤੋਂ ਜੋ ਸ਼ੈਰੀ ਬਾਈ ਕੋਲੇ ਹੈਗਾ ਹਾਂ ਹਾਂ ਉਸ ਤੋਂ ਬਾਅਦ ਇਹ ਸੂਈ ਹੈਗੀ ਆਪਣੇ ਤੋਂ ਦਲਵਾਕ ਤੋਂ ਤੇ ਉਹ ਅਲਵਕਸ਼ ਵਾਲਾ ਬੱਚਾ ਸੌਰੀ ਲਾਲ ਰਤਨ ਤੋਂ ਅਲਵਕਸ਼ ਵਾਲਾ ਬੱਚਾ ਉਹ ਅਲਵਕਸ਼ ਵਾਲਾ ਬੱਚੀ ਸੀਗੀ ਜੋ ਗੁਜਰ ਗਈ ਸੀਗੀ ਓਏ ਹੋਏ ਹੋਏ ਤੇ ਬੱਚਾ ਇਹਦੀ ਐਤਕੀ ਵਾਲੀ ਬੱਚੀ ਦੇਤੀ ਸੀ ਆਪਾਂ ਨੇ ਤੇ ਇੱਕ ਘੋੜੀ ਆ ਬਈ ਅੰਦਰ ਖੜੀ ਆ ਲਾਲ ਜੀ ਹਾਂਜੀ ਇੱਧਰ ਦੀ ਦੇਖੀ ਉਹ ਦੇਖੀ ਦੇਖੀ ਨਹੀਂ ਨਹੀਂ ਤਾਂ ਕੁਝ ਨਹੀਂ ਤੇ ਆਹਾ ਇਹ ਬਈ ਬਹੁਤ ਵੱਡੀ ਘੋੜੀ ਆ ਭਰਾ ਮੇਰਿਆ ਇਹ ਕਿਹਦੀ ਬੱਚੀ ਆ ਸੋਹਣਾ ਸੱਜਣਾ ਇਹ ਅਨਾਉਣ ਹੈ ਬਾਈ ਜੀ ਪਰ ਵੱਡੀ ਬਹੁਤ ਆ ਹਾਂਜੀ ਹਾਂ ਮੇਰੇ ਹਿਸਾਬ ਨਾਲ ਵੀ ਬਿਰਲੀਆਂ ਘੋੜੀਆਂ ਹੋਣਗੀਆਂ ਜਿਹੜੀਆਂ ਇਹਦੇ ਜਿੰਨੀਆਂ ਲੰਮੀਆਂ ਦੇ ਲੰਬੀਆਂ ਦੇ ਪੁਰਾਣੀ ਘੋੜੀ ਬਿਰਲੀਆਂ ਹੋਣਗੀਆਂ ਜ਼ਰੂਰ ਪਰ ਬਿਰਲੀਆਂ ਹਾਂਜੀ ਹਾਂ ਇਹ ਬੱਚੇ ਕਿਹੋ ਜਿਹੇ ਦਿੰਦੀ ਆ ਦੇਖਣ ਨੂੰ ਤਾਂ ਨੁਕਰੇ ਜੇ ਬਲੱਡ ਚ ਲੱਗਦੀ ਹੈ ਇਹ ਨਹੀਂ ਜੀ ਬੱਚੇ ਨੇ ਪਹਿਲਾਂ ਤਾਂ ਦਿੱਤੇ ਆ ਦੋ ਇੱਕ 5 ਕਲਿਆਣ ਬੱਚੀ ਸੀ ਇੱਕ ਬਸ਼ੇਰਾ ਸੀਗਾ ਪਿਛਲੇ ਪੈਰ ਚਿੱਟਿਆਂ ਚ ਬਲੈਕ ਹੀ ਉਸ ਤੋਂ ਬਾਅਦ ਇਹਨੇ ਦੋ ਚੰਬੀਆਂ ਬੱਚੀਆਂ ਨੇ ਇੱਕ ਤਾਂ ਇਹਦੀ ਬੱਚੀ ਮਲੇਰਕੋਟ ਲਈ ਖੜੀ ਆ ਤੇ ਇੱਕ ਬੱਚੀ ਆਪਣੇ ਕੋਲ ਹੀ ਆ ਇਸੇ ਸੂਏ ਦੀ ਇਹਦੀ ਮੰਨ ਲਓ ਵੀ ਉਹ ਤੇ ਉਮੀਦ ਹੈ ਨਹੀਂ ਹੈਗਾ ਵੀ ਇਹਦੇ ਨਾਲੋਂ ਇੰਚ ਡੇਢ ਇੰਚ ਹਾਈਟ ਇਹ ਤੋਂ ਜ਼ਿਆਦਾ ਕਰੂਗੀ ਬੱਲੇ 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 ਇਹਦੀ ਕਿੰਨੀ ਹਾਈਟ ਹੋਊ ਇਹਦੀ ਹਾਈਟ ਜੇ ਵਾਟਰ ਸਕੇਲ ਲਗਾਉਣੇ ਤਾਂ 65 ਹੈ ਜੀ ਪੂਰੀ 65 ਇਹਦਾ ਜਾਂ ਕੋਈ ਸ਼ੱਕ ਵੈਸੇ 66 ਕਹਿੰਦੇ ਨੇ 65 ਪੂਰਾ ਹੈਗਾ ਵਾਟਰ ਸਕੇਲ ਇਹਦਾ ਕੋਈ ਸ਼ੱਕ ਵਾਲੀ ਗੱਲ ਹੀ ਹੈ ਨਹੀਂ ਵੀ ਇਹ ਘੋੜੀ ਕਿੱਡੀ ਇੱਕ ਬਈ ਮੈਂ ਤੈਨੂੰ ਹੋਰ ਮੈਂ ਦੁੱਲੇ ਬਾਈ ਤੇਰਾ ਮੈਂ ਦੇਖ ਰਿਹਾ ਹਾਂਜੀ ਹਾਂ ਗੱਲਬਾਤ ਕਿ ਤੁਸੀਂ ਨਾ ਯਾਰ ਕੱਦ ਵਾਲੇ ਮਸਲੇ 'ਚ ਬੜਾ ਪਮਾਨਾ ਜਿਹਾ ਸਹੀ ਰੱਖਿਆ ਹੋਇਆ ਹੁਣ ਉਹੀ ਚੀਜ਼ ਦੇਖ ਕੇ ਜੀ ਹੁਣ ਜਾਨਵਰ ਕਟਵਾਏ ਨੇਗੇ ਵੀ ਪਹਿਲਾਂ ਛੋਟੇ ਜਾਨਵਰ ਸੀ ਚਲੋ ਦੇਤ ਲੈ ਤਾਂ ਬਹੁਤ ਹੋਈ ਜਾਂਦੀ ਹੈਗੀ ਪੈਸੇ ਨਾਲ ਕੋਈ ਉਹ ਨਹੀਂ ਹੁੰਦਾ ਵੀ ਆਪਾਂ ਜਾਨਵਰ ਜਿੰਨੇ ਕੇ ਰੱਖੀਏ ਹਾਈਟ ਵਾਲੇ ਰੱਖੀਏ ਤੇ ਸਨੱਖ ਬਣੇ 'ਚ ਰੱਖੀਏ ਆ ਵੈਸੇ ਤਾਂ ਮੈਂ ਥੋੜ੍ਹਾ ਜਿਹਾ ਨੀਵੇਂ ਥਾਂ ਵੀ ਖੜਾ ਪਰ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਮੇਰੀ ਘੋੜੀ ਆ ਦੇਖੋ ਮੈਂ ਖੜਾ ਹੁਣ ਮੈਂ ਘੋੜੀ ਦੇ ਪੈਰਾਂ ਦੇ ਬਰਾਬਰ ਖੜਾ ਜਿੱਥੇ ਘੋੜੀ ਦੇ ਪੈਰ ਆ ਤੇ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਇਹ ਘੋੜੀ ਕਿੱਡੀ ਵੱਡੀ ਆ ਚੱਲ ਸੋਹਣਿਆ ਇੱਕ ਆਹ ਤੇਰੇ ਕੋਲੇ ਖੜੀ ਆ ਭਾਈ ਨੀਲੀ ਬਾਲੇ ਵੱਡੇ ਵੱਡੇ ਪੈਰਾਂ ਵਾਲੀ ਇਹ ਐਡਮ ਦੀ ਆ ਜੀ ਅੱਛਾ ਐਡਮ ਦੀ ਆ ਫਿਰ ਇਹਦੇ ਭਾਈ ਪੈਰ ਵੱਡੇ ਤਾਂ ਹੋਣੇ ਬਣਦੇ ਹੀ ਸੀਗੇ ਹਨਾ ਜਿਹੜੇ ਹਿਸਾਬ ਨਾਲ ਇਹ ਐਡਮ ਦੀ ਆ ਹਾਂਜੀ ਇਹ ਮੱਝੂ ਕੇ ਵਾਲੇ ਐਡਮ ਦੀ ਐਡਮ ਦੀ ਆ ਆਪਣੇ ਮੱਝੂ ਵਾਲੇ ਵੱਡੇ ਘੋੜੇ ਦੀ ਪੋਤਰੀ ਆ ਗਈ ਬਾਈ ਹਨਾ ਪੋਤਰੀ ਆ ਗਈ ਹਨਾ ਹਾਂਜੀ ਹਾਂ ਤੇ ਇਹ ਬਾਈ ਇਹ ਵੇਚ ਦੋਗੇ ਨਹੀਂ ਇਹ ਵੀ ਰੱਖੀ ਹੋਈ ਹੈ ਉਹ ਵੀ ਨਹੀਂ ਵੇਚਦੇ ਲਾਲ ਉਹ ਵੀ ਰੱਖਾਂਗੇ ਜੀ ਹਾਂ ਅੱਛਾ ਇਹਨਾਂ 'ਚੋਂ ਕੋਈ ਸੇਲ ਨਹੀਂ ਇਹਨਾਂ 'ਚੋਂ ਆਹ ਗੱਬਣ ਇਹ ਗੱਬਣ ਆਈ 5 ਮਹੀਨਿਆਂ ਦੀ ਇਹ ਕਿਹਦੇ ਤੋਂ ਇਹ ਵੀ ਜੋਧੇ ਤੋਂ ਆਈ ਇਹ ਆਪਣੇ ਵਾਲੇ ਜੋਧੇ ਤੋਂ ਹੀ ਹਾਂ ਉਹ ਵੱਡੀ ਘੋੜੀ ਵੀ ਜੋਧੇ ਤੋਂ ਹੀ ਆਈ ਹੁਣ ਆਪਣੇ ਕੋਲੇ 3 ਘੋੜੀਆਂ ਜੋਧੇ ਤੋਂ ਜੋਧੇ ਤੋਂ ਇੱਥੇ ਮੈਨੂੰ ਲੱਗਦਾ ਹੋਣੀਆਂ 7 ਘੋੜੀਆਂ ਜੀ 6-7 ਘੋੜੀਆਂ 6-7 ਘੋੜੀਆਂ ਆਪਣੇ ਜੋਧੇ ਤੋਂ ਹੀ ਗੱਬਣ ਹਾਂ ਇੱਥੇ ਘਰੇ ਹੀ ਆਪਣੇ ਕੋਲੇ ਤੇ ਇਹ ਘੋੜੀ ਵੀ ਨਹੀਂ ਦਿੰਦੇ ਨਾ ਜੀ ਇਹ ਵੀ ਰੱਖਾਂਗੇ ਇਹ ਉਮਰ 'ਚ ਬਾਬਾ ਹੋ ਗਈ ਹੋਊ ਉਮਰ ਦੀ ਹੈਗੀ ਹੈ ਇਹ 16-17 ਸਾਲ ਦੀ ਘੋੜੀ ਹੋਊਗੀ ਪੂਰੀ ਉਮਰ ਹਾਂਜੀ ਪੂਰੀ ਬੱਚੇ ਬਹੁਤ ਸੋਹਣੇ ਦਿੰਦੇ ਆ ਜੀ ਬਾਕੀ ਹੱਡ ਪੈਰ ਦੇ ਤੇ ਸਨੱਖ ਪਣੇ ਚ ਬਹੁਤ ਸੋਹਣੇ ਬੱਚੇ ਆ ਬਸ਼ੇਰੀ ਦੇ ਦੇਵੋਗੇ ਆਪ ਲੱਕ ਇਹ ਵੀ ਬਸ਼ੇਰੀ ਹੁਣ ਗੁੰਤਾਸ ਦੀ ਆ ਜੀ ਇਹ ਚੰਬੀ ਆ ਹਨਾ ਹਾਂਜੀ ਚੰਬੀ ਇਹ ਨੀਲੀ ਹੋ ਜੂ ਬਾਈ ਸਾਰੀ ਹਾਂਜੀ ਉਮਰ ਦੇ ਹਿਸਾਬ ਨਾਲ ਹੋ ਜੂ ਜੀ ਇਹ ਹਾਂ ਨੀਲੇ ਹੀ ਹੋ ਰਹੇ ਨੀਲੂ ਹੀ ਹੋ ਜੂਗੀ ਇਹ ਸਾਰੀ ਹੋਈ ਹਨਾ ਟੋਟਲੀ ਨੀਲੀ ਹੋ ਟੋਟਲੀ ਨੀਲੀ ਹੋ ਇਹ ਗੁੰਤਾਸ ਕੋੜੇ ਦੀ ਨੁਕਰੇ ਦੀ ਗੁੰਤਾਸ ਕੋੜੇ ਨੁਕਰੇ ਦੀ ਜੀ ਇਹ ਖਰੀਦ ਕੇ ਲਿਆ ਬਾਈ ਇਹ ਖਰੀਦ ਕੇ ਲਿਆਂਦੀ ਤੇ ਇਹ ਵੇਚ ਵੀ ਦੇਵੇਂਗਾ ਨਹੀਂ ਇਹ ਵੀ ਰੱਖਾਂਗੇ ਇਹਨੂੰ ਪਾਲਾਂਗੇ ਜੀ ਬਸ਼ੇਰੀ ਨੂੰ ਬਸ਼ੇਰੀ ਕੱਦ ਕੁੱਦ ਬਹੁਤ ਕਰ ਰਹੀ ਹੈ ਹਾਂਜੀ ਹਾਂ ਹੁਣ ਇਸ ਟਾਈਮ ਇਹ 58 ਕਰ ਗਈ ਹਾਈਟ ਜੀ ਤੇ ਕਿੰਨੇ ਮਹੀਨਿਆਂ ਦੀ ਹੋ ਗਈ ਇਹਦੀ ਮਾਂ ਜੀ ਹਜੇ ਮਤਲਬ 4-5 ਦਿਨ ਰਹਿੰਦੇ ਆ ਉੱਥੇ ਫੋਨ ਆਇਆ ਸੀ ਵੀ ਹਜੇ ਸੂਈ ਨਹੀਂ ਹੈਗੀ ਕੁੜੀ ਤੇ 1 ਮਹੀਨਾ ਇਹਦਾ ਗੈਪ ਪ੍ਰਾਪ ਆ ਕੇ ਮਤਲਬ ਇਹ 12 ਮਹੀਨਿਆਂ ਦੀ ਹੋ ਗਈ ਜੀ ਇਹ ਵੀ 12 ਮਹੀਨਿਆਂ ਦੀ ਹੋ ਗਈ ਤੇ 58 ਇੰਚ ਦੀ ਇਹ ਹੋ ਗਈ ਆ ਹਾਂਜੀ ਹਾਂ ਤੇ ਫਿਰ ਤਾਂ ਬਈ ਹਾਈਟ ਕਰੂ ਜੀ ਚੰਗੀ ਕਰ ਬਹੁਤ ਵੱਡੀ ਹਾਈਟ ਕਰੂਗੀ ਹਾਂਜੀ ਫਿਰ ਹੁਣ ਆਪਾਂ ਵੇਚਣ ਵਾਲਿਆਂ ਕੋਲੇ ਚੱਲੀਏ ਹਾਂਜੀ ਹਾਂ ਜਿਹੜੇ ਆਪਾਂ ਦੇਣੇ ਆ ਹਾਂਜੀ ਤੇ ਲੈ ਬਈ ਹੁਣ ਆਪਾਂ ਚੱਲੀਏ ਵੇਚਣ ਵਾਲੀਆਂ ਘੋੜੀਆਂ ਕੋਲੇ ਜਿਹੜੀਆਂ ਤੁਸੀਂ ਦੇ ਦਿਓਗੇ ਦੇ ਦਿਆਂਗੇ ਹਨਾ ਹਾਂਜੀ ਆ ਵੀ ਬਸ਼ੇਰੀ ਆ ਇਹ ਬਸ਼ੇਰੀ ਆ ਜੀ 4 ਦੰਦ ਹੈਗੀ ਤੇ ਮਤਲਬ ਪੰਜਾਰੇ ਦੇ ਲਾਈ ਨਾ ਗਈ ਹੋਵੇ 60 ਇੰਚ ਹਾਈਟ ਆ ਜੀ ਚੇਤਨ ਘੋੜੇ ਦੀ ਬੱਚੀ ਹੈ ਜੀ ਇਹ ਦੇ ਦਿਓਗੇ ਹਾਂਜੀ ਇਹ ਸੇਲ ਆ ਜੀ ਇਹ ਗੱਬਣ ਇਹ ਨਹੀਂ ਜੀ ਇੱਥੇ ਘੋੜਾ ਛੱਡਿਆ ਨਹੀਂ ਇਹ ਛੱਡਣਾ ਨਹੀਂ ਛੱਡਿਆ ਨਹੀਂ ਇਹ ਦੇ ਦਿਓਗੇ ਹਾਂਜੀ ਹਾਂ ਇਹਦੇ ਉਹ ਜਿਹੜਾ ਮੱਥੇ ਤੇ ਦੋ ਥਾਵਾਂ ਤੇ ਆ ਹਨਾ ਹਾਂਜੀ ਮੱਥੇ ਤਿਲਕ ਤੋੜਾ ਤੇ ਪਿਛਲੇ ਪੈਰ ਚਿੱਟੇ ਹੈਗੇ ਪਿਛਲੇ ਪੈਰ ਚਿੱਟੇ ਆ ਹਾਂਜੀ ਖੁੱਲਾ ਉਹ ਜਿਹੜਾ ਮੱਥੇ ਵਾਲਾ ਹਨਾ ਪੂਰਾ ਹਾਂਜੀ ਤੇ ਇਹ ਘੋੜੀ ਤੁਸੀਂ ਦੇ ਦਿਓਗੇ ਦੇ ਦਾਂਗੇ ਜੀ ਇਹ ਦੇ ਦਿਓਗੇ ਹਜੇ ਫਿਲਹਾਲ ਖਾਲੀ ਆ ਹਾਂਜੀ ਤੇ ਇਹ ਗੱਬਣ
ਹੋ ਸਕਦਾ ਜੇ ਜੇ 5-4 ਦਿਨ ਰਹਿ ਗਈ ਤੁਸੀਂ ਛੱਡ ਵੀ ਦੋਗੇ ਹਾਂ ਜੇ ਤਾਂ ਹੀਟ ਦਾ ਘੋੜਾ ਛੱਡ ਵੀ ਦੇਵਾਂਗੇ ਠੀਕ ਹੈ ਹਜੇ ਆਈ ਨਹੀਂ ਆਪਣੇ ਕੋਲ ਬਾਕੀ ਕਈ ਵਾਰੀ ਬੰਦੇ ਦੀ ਆਪਦੀ ਚੁਆਇਸ ਹੁੰਦੀ ਆ ਹਾਂਜੀ ਹਾਂ ਵੀ ਕਈ ਬੰਦੇ ਕਹਿੰਦੇ ਯਾਰ ਇਹ ਜੀ ਘੋੜੀ ਮਿਲ ਜਾ ਆਪਾਂ ਫਲਾਣੇ ਘੋੜੇ ਤੋਂ ਕੱਪਣ ਕਰਾ ਲਗੇ ਤਾਂ ਉਹੋ ਜੇ ਹਿਸਾਬ ਨਾਲ ਤੁਸੀਂ ਤੇ ਆਹ ਨੌਕਰੀ ਘੋੜੀ ਬਾਈ ਇਹ ਨੌਕਰੀ ਘੋੜੀ ਜੀ ਆਪਣੇ ਕੋਲੇ ਦੀਪ ਬਾਈ ਸੰਗਣ ਤੋਂ ਲਈ ਸੀ ਆਪਾਂ ਨੇ ਜੀ ਉਹਨਾਂ ਨੇ ਲੈ ਕੇ ਆਂਦੀ ਸੀ ਬਾਬਾ ਬਾਲਕਨਾਥ ਜੀ ਤੋਂ ਇਹ ਘੋੜੀ ਆਪਣੇ ਕੋਲ ਤੀਜੇ ਸੂਏ ਸੂਪੀ ਹੁਣ ਬੱਚੀ ਹੈ ਇਹਦੇ ਪਿੱਛੇ ਤੇ ਐਤਕੀ ਇਹ ਮੇਟ ਕਰਵਾਈ ਨੀ ਵੀ ਐਤਕੀ ਬੱਚਾ ਤੋੜ ਕੇ ਤੇ ਫਿਰ ਮੇਟ ਕਰਵਾ ਕੇ ਆਏ ਵੀ ਥੋੜਾ ਗੈਪ ਪੈ ਜੂ ਗੈਪ ਪੈ ਜੂਗਾ ਗੈਪ ਪੈ ਜੂ ਤੇ ਇਹ ਵੇਚ ਦੋਗੇ ਨਹੀਂ ਇਹ ਵੀ ਰੱਖਾਂਗੇ ਜੀ ਹੁਣ ਅੱਜ ਕੇ ਫਿਰ ਵੇਚਣ ਵਾਲੀਆਂ ਲਈ ਹਾਂ ਇਹਨੂੰ ਵੀ ਨਹੀਂ ਦਿੰਦਾ ਬਾਈ ਤੂੰ ਹਾਂ ਇਹ ਵੀ ਰੱਖੀ ਹੋਈ ਹੈ ਜੀ ਇਹ ਵੀ ਰੱਖੀ ਹੋਈ ਆ ਇਹ 4 ਦੰਦ ਹੋ ਗਈ ਜੀ ਫੌਜੀ ਘੋੜੇ ਦੀ ਬੱਚੀ ਵੱਡੀ ਬਹੁਤ ਆ ਹਨਾ ਹਾਂਜੀ ਹਾਂ ਵੱਡੀ ਬਹੁਤ ਆ ਇੱਕ ਤਾਂ ਉਹ ਤੇ ਇਹਦੇ ਕੋਲੇ ਆਪਾਂ ਗਏ ਨਹੀਂ ਕਿ ਤਾਂ ਹਾਲੀ ਨੀਲੀ ਖੜੀ ਆ ਇਹ ਵੀ ਗੱਬਣ ਆਈ ਘੋੜੀ ਇਹ ਵੀ ਸੂਣ ਵਾਲੀ ਆ ਹਾਂਜੀ ਸੂਣ ਵਾਲੀ ਇਹ ਆਪਣੇ ਜੋਧੇ ਤੋਂ ਆ ਜੋਧੇ ਤੋਂ ਇਹ ਸਾਰਿਆਂ ਨੂੰ ਪਹਿਲਾ ਰਿਜ਼ਲਟ ਇਹ ਆਊਗਾ ਆਪਣੇ ਘਰੇ ਜੀ ਉਹਦਾ ਅੱਛਾ ਇਹ ਤਾਂ ਦਿਨਾਂ ਤੇ ਹੀ ਆ ਹਾਂਜੀ ਦਿਨਾਂ ਤੇ ਉਹ ਵੀ ਦਿੰਦੇ ਨਹੀਂ ਆਪਾਂ ਨਾ ਜੀ ਉਹ ਵੈਸੇ ਭਾਈ ਨੀਲੇ ਤੇਰੇ ਕੋਲ ਬਹੁਤ ਆ ਹਨਾ ਨੀਲੇ ਬਸ ਇਹ ਮੱਜੂ ਕੀ ਲੈ ਜਾਂਦੇ ਥੋੜਾ ਜਿਹਾ ਆਪਾਂ ਵੀ ਫੈਨ ਜ਼ਿਆਦੇ ਆ ਜੀ ਤੇ ਬਾਕੀ ਹੱਡ ਗੋਡੇ ਦੇ ਮਜ਼ਬੂਤ ਕਰਕੇ ਤੇ ਹੋਰ ਤੇ ਆ ਘੋੜੀ ਬਾਈ ਇਹ ਦੂਜਾ ਕੱਦੇ ਦਾ ਵੀ ਬਹੁਤ ਆ ਯਾਰ ਹਨਾ ਹਾਂ ਜੀ ਕੱਦ ਬਹੁਤ ਆ ਜੀ ਇਹ ਕਿਹਦੀ ਆ ਇਹ ਫੌਜੀ ਦੀ ਆ ਜੀ ਇਹ ਫੌਜੀ ਦੀ ਫਿਲਹਾਲ ਖਾਲੀ ਹੈ ਇਹ ਫਿਰ ਹੁਣ ਖਾਲੀ ਆ ਤੇ ਇਹਦੇ ਪਿੱਛੇ ਬੱਚਾ ਸੀ ਉਹ ਆਪਣੇ ਮਿੱਤਰ ਕੋਲੇ ਚਲਿਆ ਗਿਆ ਇੱਕ ਰੰਗ ਨੀਲਾ ਤੇ ਉਹ ਇਹਦੇ ਪੈਰ ਨੂੰ ਪ੍ਰੋਬਲਮ ਪਹਿਲਾਂ ਤੋਂ ਹੀ ਪੈਰ ਨੂੰ ਪਹਿਲਾਂ ਹੀ ਪ੍ਰੋਬਲਮ ਸੀਗੀ ਜੇ ਇਹ ਬੱਚੀ ਹੁੰਦੀ ਤੋਂ ਹੀ ਕੋਈ ਮੰਨ ਲਓ ਵੀ ਕੇਅਰ ਨਹੀਂ ਹੋਈ ਜਾਂ ਕਿਸੇ ਸਮੇਂ ਕੋਈ ਇਹ ਥਾਵੇਂ ਸੀਗੀ ਇਹ ਤੇ ਇਹ ਕਮਾਣੀਆਂ ਜਾਂ ਬਣ ਗਏ ਹੁਣ ਤਾਂ ਇਹ ਬਹੁਤ ਸੈੱਟ ਹੋ ਗਈ ਵੀਰੇ ਆਹਾ ਜਿਹੜਾ ਆਹਾ ਪ੍ਰੋਬਲਮ ਆ ਸੇਮ ਹਾਂਜੀ ਹਾਂਜੀ ਵਿਕਰਾਂਤ ਨੇ ਜਿਹੜਾ ਘੋੜਾ ਖਰੀਦਿਆ ਸੀਗਾ ਕਾਰਲੋਸ ਹਾਂਜੀ ਉਹਨੂੰ ਸੇਮ ਪ੍ਰੋਬਲਮ ਸੀ ਆਹਾ ਹਾਂਜੀ ਉਹਨੇ ਆਪਰੇਟ ਕਰਾ ਕੇ ਤੇ ਉਹਨੂੰ ਸਿੱਧਾ ਕਰ ਲਿਆ ਹਾਂ ਉਹ ਹੋ ਗਿਆ ਸੀ ਸਹੀ ਹੈ ਹਨਾ ਦੇਖਿਆ ਤੁਸੀਂ ਵੀਡੀਓ ਹਾਂਜੀ ਹੋ ਗਿਆ ਸੀ ਹਨਾ ਦੇਖੀ ਇਹਨੂੰ ਸੇਮ ਉਵੇਂ ਆ ਹਾਂ ਉਹੀ ਚੀਜ਼ ਆ ਜੀ ਵੀ ਅੱਗੇ ਨੂੰ ਪੈਰ ਡਿੱਗਣ ਲੱਗ ਜਾਂਦੇ ਸੀ ਇਹ ਪਹਿਲਾਂ ਜਿਆਦਾ ਨਾ ਇਹ ਕਮਾਣੀਆਂ ਇੱਥੋਂ ਤੱਕ ਬਣ ਗਈਆਂ ਸੀ ਇਹ ਸਲੋਟ ਇਹ ਅਸੀਂ ਹੌਲੀ ਹੌਲੀ ਸੈਟਿੰਗ ਕਰਕੇ ਇਹਦਾ ਗਾ ਕਰ ਉਹਦੋਂ ਗੱਬਣ ਸੀ ਨਹੀਂ ਤੇ ਹੁਣ ਤਾਂ ਆਪਦੇ ਜਿੰਨਾ ਕਿ ਆਪ ਨੂੰ ਨੌਲੇਜ ਵੀ ਉਹਦੇ ਨਾਲ ਕਰ ਲੈਂਦੇ ਸੈਟ ਨੂੰ ਤੇ ਆਪਾਂ ਇਹਦੇ ਕੋਲੇ ਚੱਲ ਗਏ ਜਿਹੜੀ ਵੇਚਣੀ ਆ ਹਾਂਜੀ ਹਾਂ ਲੈ ਵੀ ਸੱਜਣੋ ਆ ਇੱਕ ਵੇਚਣੀ ਆ ਦੋ ਦੋ ਆ ਦੋ ਹੀ ਦੱਸੀਆਂ ਤੁਸੀਂ ਵੇਚਣ ਵਾਲੀਆਂ ਹਾਂਜੀ ਦੋ ਹੀ ਆ ਜੀ ਆਪਣੇ ਕੋਲ ਤੇ ਲੈ ਵੀ ਸੱਜਣੋ ਇੱਕ ਆਹਾ ਵੇਚਣੀ ਆ ਬਾਈ ਹਾਂਜੀ ਤੇ ਇਹ ਗੱਬਣਾ ਖਾਲੀ ਆ ਇਹ ਹੋ ਗਈ ਜੀ ਇਹਨੂੰ 5 ਕਿ ਦਿਨ ਘੋੜਾ ਦਿੱਤੇ ਇਹਨੂੰ ਇਹ ਜਿੱਦੇ ਆਪਣੇ ਕੋਲੇ ਆਈ ਸੀ ਉਹਦੇ ਗੇਟ 'ਚ ਸੀਗੀ ਤੇ ਇੱਕ ਵਾਰੀ ਘੋੜਾ ਦੇ ਦਿੱਤਾ ਸੀ ਪਵਨ ਤੋਂ ਮੇਟ ਕਰਵਾ ਸੀ ਆਪਣਾ ਘੋੜਾ ਆਪਣਾ ਹਾਂਜੀ ਆਪਣਾ ਠੀਕ ਆ ਤੇ ਇਹ ਵੇਚ ਦਿਓਗੇ ਇਹ ਵੇਚ ਦਾਂਗੇ ਤੇ ਇਹਦੇ ਕੋਈ ਖਾਨਦਾਨ ਬਾਰੇ ਪਤਾ ਹੈ ਨਹੀਂ ਜੀ ਖਾਨਦਾਨ ਬਾਰੇ ਕੋਈ ਪਤਾ ਨਹੀਂ ਲੈ ਵੀ ਹੈ ਅਨੋਨ ਤੇ ਨੁਕਰੇ ਬੱਚੇ ਦੇਣਾ ਹਾਂਜੀ ਬੱਚੇ ਨੁਕਰੇ ਪਿੱਛੇ ਦਿੱਤੇ ਹੋਏ ਆ ਜੀ ਇਹਦੇ ਲੈ ਵੀ ਇੱਕ ਆ ਘੋੜੀ ਬਕਾਊ ਆ ਤੇ ਇੱਕ ਹੈਗੀ ਆ ਉਹ ਕਾਲੀ ਹਾਂਜੀ ਦੋਨੇ ਬਕਾਊ ਆ ਬਾਈ ਹੁਣਾਂ ਕੋਲੇ ਤੇ ਬਾਕੀ ਜਿਹੜੇ ਦੋ ਘੋੜੇ ਆ ਇਹਨਾਂ ਕੋਲੇ ਸਟਾਲੀਅਨ ਇੱਕ ਇਹਨਾਂ ਕੋਲੇ ਰਾਜੂ ਡੋਡਾਂ ਵਾਲੇ ਰਾਜੂ ਘੋੜੇ ਦਾ ਬੱਚਾ ਤੇ ਦੂਸਰਾ ਸੁਪਰਵਾਦ ਦਾ ਬੱਚਾ ਇੱਕ ਦਾ ਕੱਦ ਫੱਟੀ ਵਾਲਾ 63 ਇੰਚ ਆ ਤੇ ਇੱਕ ਦਾ ਫੱਟੀ ਵਾਲਾ 64 ਇੰਚ ਆ ਠੀਕ ਆ ਨਾ ਦੋਨੇ ਘੋੜੇ ਆ ਦੋਨਾਂ ਘੋੜਿਆਂ ਦੀ ਇੱਕ ਦੀ ਫੀਸ ਆ ਜਿਹੜੀ ਇਹਨਾਂ ਨੇ 11,000 ਰੱਖੀ ਆ ਤੇ ਦੂਜੇ ਦੀ ਰੱਖੀ ਆ 21,000 ਦੋਨਾਂ ਘੋੜਿਆਂ ਤੋਂ ਜਿਹਨੂੰ ਸਰਵਿਸ ਜਿਹੜੀ ਚਾਹੀਦੀ ਹੋਈ ਤੁਸੀਂ ਲੈ ਸਕਦੇ ਆ ਸੱਜਣੋ ਤੇ ਆਹ ਦੋ ਘੋੜੀਆਂ ਬਕਾਊ ਆ ਤੇ ਆਹ ਖੜੇ ਆ ਸੱਜਣ ਮਿੱਤਰ ਇਹਨਾਂ ਦੇ ਨਾਲ ਜਿੰਨਿਆਂ ਦੇ ਨਾਲ ਮੈਂ ਜਾਣਦਾ ਮੈਂ ਦੱਸ ਦਿੰਦਾ ਤੁਹਾਨੂੰ ਜਿਹੜੇ ਨਹੀਂ ਜਾਣਦਾ ਆਹ ਤਾਂ ਹੈਗਾ ਸ਼ੇਰ ਬੱਲੂਆਣੇ ਵਾਲਾ ਸ਼ੇਰ ਜਿਹਦੇ ਕੋਲੇ ਘੋੜਾ ਤੂਫਾਨ ਤੂਫਾਨ ਘੋੜਾ ਆਪਾਂ ਵੀਡੀਓ ਕਰਕੇ ਆਏ ਸੀ ਸ਼ੇਰ ਦੀ ਬੱਲੂਆਣੇ ਵਾਲੇ ਦੀ ਇਹ ਤਾਂ ਮੇਰਾ ਸੱਜਣਾ ਪਿਆਰਾ ਮਿੱਤਰ ਆ ਤੇ ਇੱਧਰ ਬਾਈ ਹੁਣਾਂ ਨਾਲ ਵੀ ਇਹਦੀ ਯਾਰੀ ਹੈ ਇਹ ਡਬਲ ਕਨੈਕਸ਼ਨ ਹੋ ਗਿਆ ਸਾਡਾ ਤੇ ਆਹ ਬਾਈ ਇਹ ਬਾਈ ਫੈਰੀਅਰ ਹੈ ਜੀ ਸੋਨੂ ਇਹ ਪੈਰ ਬਣਾਉਂਦੇ ਬਾਈ ਹਾਂ ਜੀ ਹਾਂ ਪੈਰ ਬਣਾਉਂਦੇ ਆ ਜੀ ਬਹੁਤ ਚੰਗੇ ਫੈਰੀਅਰ ਨੇਗੇ ਹਾਂ ਤੇ ਆਪਣੇ ਮਿੱਤਰ ਵੀ ਨੇ ਤੁਹਾਡੇ ਕੋਲ ਇੱਥੇ ਮਤਲਬ ਰਹਿੰਦੇ ਵੀ ਆ ਵੀ ਆ ਕੇ ਵੇਲੇ ਕੋਲੇ ਖੜਦੇ ਵੀ ਆ ਤੁਹਾਡੇ ਕੋਲੇ ਤੇ ਬਾਈ ਪੈਰਾਂ ਦਾ ਕੰਮ ਕਰਦਾ ਹਾਂਜੀ ਹਾਂਜੀ ਬਾਈ ਕਿਹੜਾ ਏਰੀਆ ਤੁਹਾਡਾ ਮੇਰਾ ਪਿੰਡ ਜੀ ਸੱਤ ਸਾਦੀ ਏਰੀਆ ਜੀ ਪਾਤੜਾਂ ਕੋਲੇ ਪਾਤੜਾਂ ਕੋਲੇ ਇੱਧਰ ਹਰਿਆਣੇ ਦੇ ਨਾਲ ਤੇ ਇੱਧਰ ਬਾਈ ਹੁਣਾਂ ਤੱਕ ਇੱਧਰ ਮਾਰ ਕਰਦੇ ਆ ਹਾਂਜੀ ਪੂਰਾ ਕ ਗਾਂ ਨੂੰ ਵਧੇ ਨਹੀਂ ਹਜੇ ਸਾਡੇ ਵੱਲ ਨੂੰ ਤੁਸੀਂ ਹਨਾ ਹਾਂ ਹਲੇ ਵਧੇ ਨਹੀਂ ਬਾ ਕੋਈ ਨਾ ਹੁਣ ਥੋਤੋਂ ਨੰਬਰ ਨੰਬਰ ਲੈ ਕੇ ਵਧਣਗੇ ਇਹ ਗਾਂ ਨੂੰ ਆਉਣਗੇ ਹਾਂ ਤੇ ਠੀਕ ਹੈ ਇਹ ਬਾਈ ਤੁਹਾਡੇ ਨਾਲ ਆਏ ਇਹ ਮੰਡੇਰ ਤੋਂ ਆਏ ਯੂਸਫ ਬਾਈ ਠੀਕ ਹੈ ਠੀਕ ਹੈ ਠੀਕ ਹੈ ਵੀਰੇ ਤੇ ਬਾਈ ਇਹ ਬਾਈ ਆਪਣੇ ਇਹਨਾਂ ਦਾ ਹੈਪੀ ਹੈਗਾ ਇਹ ਵੀ ਮੈਨੂੰ ਲੱਗਦਾ ਘੋੜੀਆਂ ਦਾ ਵਪਾਰ ਕਰਦਾ ਹਾਂਜੀ ਘੋੜੀਆਂ ਦਾ ਵਪਾਰ ਮੈਂ ਤੁਹਾਨੂੰ ਪੂਰੀ ਡਿਟੇਲ ਦੱਸ ਦਿੰਦਾ ਦੀ ਇਹ ਬਾਈ ਆਪਣਾ ਕੱਟੇ ਬੜਾ ਹੈ ਇੱਕ ਮਿੰਟ ਹਾਂ ਇਹ ਬਾਈ ਆਪਣਾ ਫੌਜੀ ਜੀ ਹੈਪੀ ਫੌਜੀ ਕਹਿ ਦਿੰਦੇ ਹੈਗੇ ਫੌਜੀ ਸਟੱਡ ਫਾਰਮ ਆ ਇਹਨਾਂ ਨੇ ਨਵਾਂ ਉਹ ਕਰਿਆਗਾ ਤੇ ਆਪਣੇ ਵਧੀਆ ਮਿੱਤਰ ਨੇਗੇ ਹੁਣੀ ਆਪਣੇ ਤੋਂ ਇਹ ਪਰਸੋਂ 3 ਘੋੜੀਆਂ ਲੈ ਕੇ ਗਏ ਨੇ ਚੰਗੇ ਮੁੱਲ ਤੇ ਅੱਜ ਵੀ ਇਹ ਆਏ ਤਾਂ ਆਪਣੇ ਕੋਲੇ ਆਪਾਂ ਇਹਨਾਂ ਨੂੰ ਸਪੈਸ਼ਲ ਸੱਦਿਆ ਸੀਗਾ ਵੀ
ਅੱਗੇ ਦੀ ਅੱਗੇ ਜਾਣ ਪਛਾਣ ਹੋ ਜਾਂਦੀ ਹੈ ਸਭ ਨਾਲ। ਮੈਂ ਤੈਨੂੰ ਫੋਨ ਫਾਨ ਤੇ ਗੱਲਾਂ ਕਰਦੇ ਨੂੰ ਦੇਖਿਆ ਨਾ, ਮੈਂ ਦੇਖਿਆ ਵੀ ਉਹ ਨੀਲੀ ਭਾਈ ਉਹ ਨੀ ਦੇਣੀ ਭਾਈ, ਉਹ ਨੀ ਥੋੜੇ ਪਰਦੇ ਚਾਉਣੀ, ਉੱਥੇ ਵੀ ਮੈਂ ਉਸ ਹਿਸਾਬ ਨਾਲ ਦੇਖਿਆ। ਮੈਂ ਕਿਹਾ ਚੰਗੇ ਜਾਨਵਰ ਨੇ ਜੀ ਉੱਥੇ ਫਾਰਮ ਤੇ ਬਾਈ ਦੇ, ਬਹੁਤ ਚੰਗੇ ਜਾਨਵਰ ਨੇ ਜੀ। ਠੀਕ ਹੈ ਠੀਕ ਹੈ, ਮੈਂ ਉਸ ਹਿਸਾਬ ਨਾਲ ਮੈਂ ਕਿਹਾ ਵੀ ਇਹ ਤਾਂ ਜਿਹੜੇ ਹਿਸਾਬ ਨਾਲ ਗੱਲਬਾਤ ਕਰਦਾ ਵੀ ਉਸ ਹਿਸਾਬ ਨਾਲ ਘੋੜੀਆਂ ਘਾੜੀਆਂ ਵੇਚਦੇ ਹੋਣਗੇ। ਤੇ ਉਹ ਵੀਰਾ ਇਹ ਮੇਰਾ ਮਿੱਤਰ ਹੈ ਜੀ, ਇੱਥੋਂ ਹੀ ਸਾਡੇ ਘਰਾਂ ਚੋਂ ਹੀ ਆ ਮੁੰਡਾ। ਘੋੜੀਆਂ ਦਾ ਸ਼ੌਂਕ ਆ, ਘੋੜੀਆਂ ਦਾ ਸ਼ੌਂਕ ਆ ਤੇ ਅਸੀਂ ਇਕੱਠੇ ਹੁੰਨੇ ਆ ਜ਼ਿਆਦਾਤਰ ਜੀ। ਠੀਕ ਹੈ ਵੀਰੇ। ਹਾਂਜੀ ਹਾਂ, ਲੈ ਵੀ ਸੱਜਣੋ ਇਹਦਾ ਨਾਂ ਗੁਰਪ੍ਰੀਤ ਹੈ, ਇਹਨਾਂ ਦਾ ਬਾਈ ਦਾ ਨਾਂ ਗੁਰਪ੍ਰੀਤ, ਗੁਰਪ੍ਰੀਤ ਐਸੇ ਪਿੰਡ ਤੋਂ ਹੀ। ਹਾਂਜੀ ਹਾਂ, ਐਸੇ ਪਿੰਡ ਤੋਂ ਹੀ। ਲੈ ਵੀ ਸੱਜਣੋ ਦੱਸਿਓ ਜ਼ਰੂਰ ਬਾਈ ਹੁਣਾਂ ਨੂੰ ਰਿਪੋਰਟ ਤੁਸੀਂ ਦੇਣੀ ਆ, ਕਿਹੜਾ ਜਾਨਵਰ ਤੁਹਾਨੂੰ ਚੰਗਾ ਲੱਗਿਆ, ਜੇ ਲੈਣਾ ਹੋਇਆ ਤਾਂ ਦੋ ਜਾਨਵਰ ਆ ਜਿਹੜੇ ਬਾਈ ਹੁਣਾਂ ਨੇ ਵੇਚਣੇ ਆ। ਅਤੇ ਕਈ ਵਾਰੀ ਇਹ ਹੋ ਸਕਦਾ ਕਿ ਤੁਸੀਂ ਵੀਡੀਓ ਲੇਟ ਦੇਖੋ, ਉਦੋਂ ਤੱਕ ਇਹ ਦੋਨੇ ਵਿਕ ਗਏ ਹੋਣ ਅਤੇ ਬਾਈ ਹੁਣਾਂ ਕੋਲ ਜਾਨਵਰ ਪੰਜ ਚਾਰ ਦੋ ਚਾਰ ਖੜ੍ਹੇ ਰਹਿੰਦੇ ਆ ਵੇਚਣ ਵਾਲੇ, ਫੋਟੋ ਫਾਟੋ ਮੰਗਾ ਲਿਓ। ਕਈ ਵਾਰੀ ਇਹ ਹੋ ਸਕਦਾ ਵੀ ਮੈਂ ਵੀਡੀਓ ਪਾਵਾਂ ਜਾਂ ਜਦੋਂ ਤੁਹਾਨੂੰ ਮਿਲੇ ਉਦੋਂ ਨੂੰ ਕਈ ਵਾਰੀ ਜਾਨਵਰ ਵਿਕੇ ਹੋਣ, ਤਾਂ ਉਦੋਂ ਤੁਸੀਂ ਬਾਈ ਹੁਣਾਂ ਤੋਂ ਫੋਟੋ ਮੰਗਾ ਸਕਦੇ ਫੋਨ ਕਰਕੇ, ਅਤੇ ਉਦੋਂ ਹੋ ਸਕਦਾ ਵੀ ਫੋਟੋ 'ਤੇ ਤੁਹਾਨੂੰ ਇਸ ਨਾਲੋਂ ਜਾਂ ਤੁਹਾਡੀ ਚੁਆਇਸ ਦਾ ਜਾਨਵਰ ਮਿਲ ਜੇ। ਮਹਿੰਗਾ ਵੀ ਮਿਲ ਸਕਦਾ, ਸਸਤਾ ਵੀ ਮਿਲ ਸਕਦਾ, ਸਾਰੇ ਤਰ੍ਹਾਂ ਦੇ ਜਾਨਵਰ ਤਕਰੀਬਨ ਮਾਰਕੀਟ ਦੇ ਵਿੱਚ ਉਹ ਖਰੀਦਦੇ ਵੇਚਦੇ ਰਹਿੰਦੇ ਆ। ਬਾਕੀ ਦੋ ਘੋੜੇ ਆ, ਦੋਨਾਂ ਤੋਂ ਸਰਵਿਸ ਚਾਹੀਦੀ ਹੋਈ ਤੁਹਾਨੂੰ ਮਾਰਵਾੜੀ ਤੋਂ ਚਾਹੀਦੀ ਹੋਈ ਤਾਂ ਮਾਰਵਾੜੀ ਲਈ, ਬਹੁਤ ਸੋਹਣਾ ਪਟਾ ਘੋੜੇ ਦੇ, ਬਹੁਤ ਸੋਹਣਾ ਕੱਦ ਕਾਠੀ ਆ, ਸੋਹਣੇ ਕੰਨ ਆ, ਉਹ ਘੋੜਾ ਵੀ ਤੁਹਾਨੂੰ ਮਿਲ ਜੂਗਾ। ਅਤੇ ਨਾਲ ਦੀ ਨਾਲ ਇੱਕ ਇਹਨਾਂ ਕੋਲ ਨੁਕਰ ਆ, ਬਹੁਤ ਸੋਹਣਾ ਘੋੜਾ ਯਾਰ, ਬਹੁਤ ਹੀ ਕਮਾਲ ਦਾ ਘੋੜਾ, ਆਨੰਦ ਆ ਗਿਆ ਵੇਖ ਕੇ, ਤੁਹਾਨੂੰ ਵੀ ਆ ਜਾਣਾ। ਉਹ ਘੋੜੇ ਤੋਂ ਸਰਵਿਸ ਚਾਹੀਦੀ ਹੋਈ ਉਹਦੀ ਵੀ ਲੈ ਲਿਓ ਸਰਵਿਸ, ਫੋਨ ਨੰਬਰ ਆ ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰਲੇ ਪਾਸੇ ਦਿਖਾਈ ਦੇ ਰਿਹਾ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ। ਆਹ ਬੰਦਾ ਰਹਿ ਗਿਆ ਯਾਰ ਇੱਕ, ਆਹ ਬੰਦਾ ਰਹਿ ਗਿਆ ਧੰਨਵਾਦ ਤੋਂ ਬਾਅਦ, ਇਹ ਬਾਈ ਇਹ ਆਪਣਾ ਮੇਨ ਮਾਲਕ ਅਸਲ ਮੈਂ ਫਾਰਮ ਦਾ ਇਹ ਹੈ। ਓ ਹੋ ਹੋ ਹੋ, ਇਹ ਸਿਰ ਤੇ ਸਾਰੇ ਫਾਰਮ ਦੀ ਜ਼ਿੰਮੇਵਾਰੀ ਹੈ। ਜਿਵੇਂ ਉਹ ਕਹਿੰਦੇ ਤੇ ਫਾਡੀ ਰਹਿ ਗਿਆ, ਫਾਡੀ ਫਾਡੀ ਉਹੀ ਗੱਲ, ਮੈਂ ਸਾਂਸਮਾਈ ਜੀ ਰਹਿ ਗਿਆ ਹਨਾ, ਸਾਂਸਮਾਈ ਜੀ ਰਹਿ ਗਿਆ ਉਧਰ, ਮੈਂ ਤਾਂ ਹੀ ਇਹਨੂੰ ਆਵਾਜ਼ ਮਾਰੀ ਜਾਂਦਾ ਸੀ। ਹਾਂ ਵੀ ਇਹ ਫਾਡੀ ਰਹਿ ਗਿਆ ਸੀਗਾ, ਚਲ ਕੋਈ ਗੱਲ ਨਹੀਂ, ਜਿਵੇਂ ਕਹਿੰਦੇ ਹੁੰਦੇ ਫਾਡੀਆਂ ਨੂੰ ਗੱਫੇ ਵੀ ਆ ਜਾਂਦੇ ਹੁੰਦੇ ਆ। ਹਾਂਜੀ ਹਾਂ, ਤੇ ਹੁਣ ਫਾਡੀਆਂ ਨੂੰ ਗੱਫੇ ਆ। ਲੈ ਭਾਈ ਸਾਡਾ ਬੰਦਾ ਜਿਹੜਾ ਮੇਨ ਸੀਗਾ, ਜਿਹਦਾ ਫਾਰਮ ਸੰਭਾਲਿਆ ਹੋਇਆ, ਜਿਹੜੇ ਚਮਕਦੇ ਘੋੜੇ ਦਿਖਦੇ ਆ ਮੇਨ, ਅਸਲ ਦੇ ਵਿੱਚ ਬਾਈ ਦੇ ਚਮਕਾਏ ਹੋਏ ਆ, ਇਹ ਬੰਦਾ ਰਹਿ ਗਿਆ ਸੀਗਾ। ਅਤੇ ਇਹਦੀ ਸਾਂਭ ਸੰਭਾਲ ਕਿਹੋ ਜਿਹੀ ਲੱਗੀ ਇਹ ਵੀ ਦੱਸਣਾ ਜ਼ਰੂਰ ਆ। ਸਪੈਸ਼ਲ ਬਾਈ ਲਈ ਕਮੈਂਟ ਕਰਨਾ ਤੁਸੀਂ, ਬਾਈ ਲਈ ਦੱਸਣਾ ਕਿ ਇਹ ਬੰਦੇ ਦੀ ਸੇਵਾ ਕਿਹੋ ਜਿਹੀ ਲੱਗੀ ਤੁਸੀਂ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।